ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੀਂ ਵੀਡੀਓ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ ਯਾਰ। ਜਿਹੜਾ ਤੁਸੀਂ ਵੀ ਕਹਿੰਦੇ ਹੋਵੋਗੇ ਮਤਲਬ ਅੱਜ ਦੀ ਵੀਡੀਓ 'ਚ ਕੀ ਹੋਈ ਆ ਰਹੀ ਆ, ਬਣਾਇਆ ਫਿਰਦਾ। ਬਸ ਤੁਹਾਨੂੰ ਪਤਾ ਯਾਰ ਦਿਵਾਲੀ ਦਿਵਾਲੀ ਆਉਣ ਵਾਲੀ ਆ ਨਾ, ਅਤੇ ਫਿਰ ਉਹਦੇ ਕਰਕੇ ਆਪਾਂ ਸਾਰੇ ਕੰਮਾਂ ਕਾਰਾਂ 'ਚ ਲੱਗੇ ਹੋਏ ਹਾਂ। ਸਫਾਈ ਸਫੂਈ ਕਰੀ ਜਾਂਦੇ ਹਾਂ, ਫਿਰ ਹੋਰ ਕੀ ਕਰ ਸਕਦੇ ਹਾਂ ਆਪਾਂ ਇਸ ਟਾਈਮ। ਅਤੇ ਬਾਕੀ ਵੀਡੀਓ ਯਾਰ ਬਹੁਤ ਜਲਦੀ ਆਉਣਗੀ ਆਉਣਾ, ਮਤਲਬ ਥੋੜ੍ਹਾ ਜਿਹਾ ਹੁਣ ਤੁਹਾਨੂੰ ਪਤਾ ਬਸ ਕੰਮਾਂ ਕਾਰਾਂ 'ਚ ਹੀ ਬਿਜ਼ੀ ਸੀਗੇ, ਉਹਦੇ ਕਰਕੇ ਹੁਣ ਆਪਾਂ ਕੋਈ ਵੀ ਹਜੇ ਵੀਡੀਓ ਤਾਂ ਪਾ ਨਹੀਂ ਰਹੇ। ਪਰ ਬਹੁਤ ਜਲਦੀ ਆਪਾਂ ਮਤਲਬ ਬਹੁਤ ਵਧੀਆ ਵਧੀਆ ਪ੍ਰੋਜੈਕਟ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਸਾਰਿਆਂ ਦੇ, ਹੈ ਨਾ। ਅਤੇ ਬਾਕੀ ਕੋਈ ਨਾ ਥੋੜ੍ਹੇ ਬਹੁਤ ਦਿਨ ਵੀ ਮਤਲਬ ਉਸ ਤਰ੍ਹਾਂ ਦੇ ਹੋ ਜਾਂਦੇ, ਤੁਹਾਨੂੰ ਪਤਾ ਹੈ ਨਾ, ਮਤਲਬ ਕਦੇ ਕਦੇ ਹੁੰਦਾ ਇੱਦਾਂ ਵੀ ਜੀ ਜਾਂ ਨਹੀਂ ਕਰਦਾ ਹੁੰਦਾ ਕੋਈ ਵੀ ਕੰਮ ਕਰਨ ਨੂੰ। ਪਰ ਇਹਦਾ ਮਤਲਬ ਇਹ ਨਹੀਂ ਵੀ ਕਰੂਗਾ ਹੀ ਨਹੀਂ, ਕੋਈ ਨਾ ਕਦੇ ਤਾਂ ਕਰੂਗਾ ਹੀ, ਮਤਲਬ ਐਵੇਂ ਕਰਦਾ ਮਜ਼ਾਕ ਕਰਦਾ, ਐਵੇਂ ਨਹੀਂ ਕੋਈ ਵੀ ਗੱਲ ਹੁੰਦੀ ਬਾਈ ਐਵੇਂ ਨਾ, ਇਹ ਨਹੀਂ ਹੁੰਦਾ ਵੀ ਜੀ ਨਹੀਂ ਕਰਦਾ ਉਹ ਨਹੀਂ ਕਰਦਾ, ਬਸ ਟਾਈਮ ਨਹੀਂ ਲੱਗਦਾ। ਅਤੇ ਬਾਕੀ ਕੋਈ ਨਾ ਨਵੀਆਂ ਨਵੀਆਂ ਵੀਡੀਓ ਆਉਣਾ ਹੁੰਦੀਆਂ ਜਾਂਦੀਆਂ ਰਹਿਣਗੀਆਂ। ਅਤੇ ਬਾਕੀ ਬਸ ਇੰਨਾ ਹੀ ਕਹਿਣਾ ਸੀਗਾ ਮੈਂ। ਕੀ ਯਾਰ ਕਲਾਰਾ ਕਲੂਰਾ ਤਾਂ ਬਹੁਤ ਪਿਆ ਪਿਆ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਵਲੋਗ 'ਚ ਗੱਲ ਕੀ ਕਰਾਂ। ਇੰਨੇ ਦਿਨਾਂ ਬਾਅਦ ਅੱਜ ਵਲੋਗ ਬਣਾਉਣ ਲੱਗੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਨਾ ਮੈਂ ਅਤੇ ਨਿਸ਼ਾ ਤਾਂ ਉਹ ਕਰਦੇ ਰਹਿੰਦੇ, ਮਤਲਬ ਮੇਨ ਆਪਣੇ ਮਯੰਕ ਹਿਮਾਨੇ ਉਹਨਾਂ ਨੂੰ ਲੈ ਕੇ। ਅਤੇ ਫਿਰ ਤਾਂ ਕਰਕੇ ਅੱਜ ਬੜੇ ਦਿਨਾਂ ਬਾਅਦ ਵਲੋਗ ਬਣਾਉਣ ਲੱਗਿਆ, ਕੁਛ ਸਮਝ ਹੀ ਨਹੀਂ ਆਉਂਦਾ ਮਤਲਬ ਮੈਂ ਕੀ ਬੋਲਣਾ ਕੀ ਨਹੀਂ ਬੋਲਣਾ, ਮੈਂ ਕੀ ਬੋਲ ਚੁੱਕਿਆ ਕੀ ਨਹੀਂ ਬੋਲ ਚੁੱਕਿਆ, ਮੈਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ। ਬਸ ਇੰਨਾ ਪਤਾ ਵੀ ਇਹ ਵਲੋਗ ਚੱਲ ਰਿਹਾ, ਮੈਂ ਵਲੋਗ ਨੂੰ ਬਣਾ ਰਿਹਾ ਮੈਂ, ਬਸ ਹੋਰ ਕੁਛ ਨਹੀਂ। ਮੈਂ ਕੀ ਬੋਲੀ ਜਾਂਦਾ ਮੈਨੂੰ ਕੁਛ ਸਮਝ ਹੀ ਨਹੀਂ ਆਉਂਦੀ ਯਾਰ। ਚੱਲ ਕੋਈ ਨਾ ਯਾਰ, ਕੋਈ ਨਾ, ਹੈ ਨਾ, ਤੁਸੀਂ ਵੇਟ ਕਰੋ, ਆਪਣੀਆਂ ਨਵੀਆਂ ਨਵੀਆਂ ਵੀਡੀਓ ਆਉਣ ਦੀ ਵੇ ਆ। ਅਤੇ ਫਿਰ ਹੁਣ ਮੈਂ ਹੁਣ ਕੀ ਕਹਾਂ ਮੈਂ ਵੀ ਉਹ ਆਵੇ ਆਪਣਾ ਕੀ ਕਹਾਂ ਮੈਂ ਹੁਣ, ਮੈਨੂੰ ਯਾਰ ਕੁਛ ਸੱਚੀ ਨਹੀਂ ਸਮਝ ਆ ਰਿਹਾ। ਤੁਸੀਂ ਕਹਿੰਦੇ ਹੋ ਗਿਆ ਨਾ ਵੀ ਆਹ ਕੀ ਹੋ ਗਿਆ ਇਹਨੂੰ ਇੱਕਦਮ, ਵੀ ਇੰਨੀ ਪਕਾਈ ਇੰਨੀ ਪਕਾਈ ਯਾਰ, ਮੈਨੂੰ ਸੱਚੀ ਨਹੀਂ ਸਮਝ ਆ ਰਿਹਾ। ਮੈਂ ਮਜ਼ਾਕ ਨਹੀਂ ਕਰਦਾ, ਜੇ ਮੈਨੂੰ ਸੱਚੀ ਨਹੀਂ ਸਮਝ ਆ ਰਿਹਾ ਮੈਂ ਕੀ ਬੋਲਣਾ ਕੀ ਨਹੀਂ। ਅਤੇ ਕੀ ਬੋਲਾਂ ਸਾਰਿਆਂ ਨੂੰ, ਹੈਪੀ ਦੁਸ਼ਹਿਰਾ ਤਾਂ ਲੰਘ ਗਿਆ ਹੈ ਨਾ, ਓਏ ਟੀ ਵੀ 'ਤੇ ਕੀ ਲੱਗ ਗਿਆ, ਦੁਸ਼ਹਿਰਾ ਤਾਂ ਲੰਘ ਗਿਆ ਅਤੇ ਦਿਵਾਲੀ ਆਉਣ ਵਾਲੀ ਆ, ਫਿਰ ਗੁਰਪੁਰਬ ਆਉਣਾ ਹੈ ਨਾ। ਨਹੀਂ ਗੁਰਪੁਰਬ ਪਹਿਲਾਂ ਹੁੰਦਾ, ਨਹੀਂ ਦਿਵਾਲੀ ਪਹਿਲਾਂ ਹੁੰਦੀ ਹੈ ਨਾ, ਫਿਰ ਗੁਰਪੁਰਬ ਆਊਗਾ। ਯਾਰ ਮੈਂ ਕੀ ਬੋਲੀ ਜਾਂਦਾ, ਮੈਂ ਕੋਈ ਵਧੀਆ ਵਧੀਆ ਗੱਲਾਂ ਕਰਨੀਆਂ ਸੀਗੀਆਂ ਕੈਮਰੇ ਨਾਲ, ਜਿਹਦੇ ਕਰਕੇ ਮੈਂ ਕੈਮਰਾ ਔਨ ਕੀਤਾ, ਪਰ ਹੁਣ ਮੈਂ ਸਾਰੀਆਂ ਗੱਲਾਂ ਹੀ ਭੁੱਲ ਗਿਆ। ਕੋਈ ਨਾ, ਆਪਾਂ ਨੈਕਸਟ ਵੀਡੀਓ 'ਚ ਕਰਾਂਗੇ।